देसी लग्जरी परिवार ते दुनिया भर दे विच वसदे समूह पंजाबियों नू लोहड़ी दी लख लख वधाइयां। अज मैं तुहानू इस व्लॉग विच दिखावांगा कि साडे पिंड दे निवासी मिलजुल के किस तरह लोहड़ी मनाउंदे आ। ते चलो आओ मनाइए फिर इह खुशियां दा त्योहार। ते फिर सुनाओ, फिर लोहड़ी मंगण ते किहड़ा गीत गाउणे हुंदे फिर? एक कुड़ी दे लंबे वाल गुत्ता करदी बुलाणा, फुल्ले हो गए चोरी दे माई लोहड़ी। सुंदर मुंदरिये तेरा कौन बेचारा, दुल्ला भट्टी वाला दुल्ले धी भी आई, शेर शक्कर पाई फिर किन्नी लैनी लोहड़ी? फिर 50 रुपये सारे ने। सुंदर मंदरिया वाला पूरा किन्ना गाउंदा उन्ना सुना दे, जिन्ना गाउंदा उन्ना। सुंदर मुंदरे होय तेरा की विचारा होय, दिल्ली तेरा की विचारा होय, दुला पट्टी वाला होय, तुला की टी वे होय, शेर चक्कर पाए होय, कुड़ी दा शालू पता होय, आगे पता नहीं शालू कौन समेटे होय। लो जी, अपने पिंड हैबदपुर दे विच लोहड़ी बल चुकी आ रात दी, ते आपां मिलाउणे आ तुहानूं अपने पिंड वाले नाल, ते आपां सब तों पहला मिलाउणे आ तुहानूं अपने पिंड दे सरपंच साहब नाल। ते चलो आओ मिलदे आ पिंड दे सरपंच साहब नाल। हां जी सरपंच साहब, दोबारा मैं मेरे वीर जगतार सिंह दा, जिन्हां ने बहुत वड्डा उपराला कीता लोहड़ी दे उत्सव नूं कवर करन दा, इन्हां दा बहुत बहुत पहला इन्हां दा धन्नवाद करदा मैं। बाकी अपने पिंड वालियां दा भी, ते हर उस वीर दा धन्नवाद, बहुत बहुत लोहड़ी दियां बहुत बहुत मुबारकां। ते हर जिन्ने मेरे वीर ने NRI ने, जो भी धियां पुत्तर जां मेरे पुत्त भतीजे सब ने, माई बाप जो भी हैगे ने, सब नूं लख लख मुबारकां इस लोहड़ी दियां। परमात्मा इसे तरह जिहड़ा लोहड़ी दा त्यौहार सब लई खुशियां भरियां ते खिड़ियां भरियां लै के आवे, अगे तो भी असीं इसे तरह मनाउंदे रहिए। वाहेगुरु जी का खालसा ते वाहेगुरु जी की फतेह। ते जिहड़े बाहर फटे मेरे साडे बेटे आ अमेरिका कनेडा बैठे, उन्हां दा ये बहुत धन्नवाद। इस तरह खुशी चलदी रहे, अगले समय लोहड़ी मनाउंदे रहिए। ते देश विदेश विच साडे बच्चे जो अपनियां कमाईयां करन गए होए ने, पढ़ाईयां करन गए होए ने, उन्हां सारिआं नूं लोहड़ी दीआं बहुत बहुत मुबारकां दिंदा ते प्रार्थना करदा कि वह अपने जीवन में सफल होण ते हसदे खेडदे रहन। इस तरह ये त्यौहार हर साल खुशियां भरिया मनाउंदे रहिए ते बच्चे भी मनाउंदे रहन। बहुत बहुत धन्यवाद। सारे हैबदपुर पिंड दे इधर दे निवासी जिहड़े आ मिल जुल के ते लोहड़ी दा त्यौहार मना रहे आ, ते इस वेले लोहड़ी दे सेक रहे आ, ते लोहड़ी नूं खा मना रहे आ, ते बहुत जिंदाबाद कर रहे आ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿਉਂਕਿ ਜੀ ਮੈਂ ਕੁੜੀਆਂ ਤੋਂ ਸਪੈਸ਼ਲ ਆਇਆ ਮੋਟਰਸਾਈਕਲ ਤੇ ਆਇਆ ਤੇ ਇੱਥੇ ਪਾਰਟੀਸਪੇਟ ਕਰਨਾ ਆ। ਪਰ ਅਸੀਂ ਨਾ ਸਾਰੇ ਜਿੰਨੇ ਆਪਣੇ ਦੇਸ਼ ਵਿਦੇਸ਼ ਵਿੱਚ ਵੱਸਦੇ ਜਾਂ ਇੱਥੇ ਵੱਸਦੇ ਸਾਰੇ ਨੰਡਾ ਫੈਮਿਲੀ ਨੂੰ ਜਾਂ ਹੈਬਦਪੁਰ ਨਗਰ ਨੂੰ ਅਸੀਂ ਬੇਨਤੀ ਕਰਦੇ ਵੀ ਉਹਨਾਂ ਵਾਸਤੇ ਸਾਰਿਆਂ ਵਾਸਤੇ ਇਹ ਜਿਹੜਾ ਨਾ ਤਿਉਹਾਰ ਆ ਜਾਂ ਅੱਗੇ ਜਿੰਨੇ ਵੀ ਤਿਉਹਾਰ ਆ ਰਹੇ ਆ ਉਹਨਾਂ ਨੂੰ ਮਤਲਬ ਵਧੀਆ ਸੈਲੀਬ੍ਰੇਟ ਕਰੀਏ ਅਤੇ ਬਹੁਤ ਬਹੁਤ ਵਧੀਆ ਆਪਾਂ ਕਿਸੇ ਤਰੀਕੇ ਨਾਲ ਆਪਾਂ ਮਨਾਈਏ
क्योंकि जिहड़ी जिन्नी भी इस वेले ना बच्चे आ सारे बाहर विदेश विच जा रहे आ ते असीं उन्हां नूं कोशिश कर रहे आ भी ओह हर साल आउण इत्थे पिंड ताकि इन्हां त्यौहारां नूं इन्हां नूं इन्हां प्रोग्राम नूं आपां मना सकीए। ते सारां नूं प्यार भरी सति श्री अकाल जी। ते उस तों बाद सारां नूं देशां विदेशां दे विच रहिंदे पंजाबियां नूं लोहड़ी दीआं लख लख वधाईआं जी। ते पिंड हैबतपुर वल्लों सारां नूं लख लख वधाईआं। ते उम्मीद परमात्मा अग्गे अरदास करदे आं कि हर साल इस तरह ही प्यार मुहब्बत एके दे नाल इस तरह लोहड़ी मनाउंदे रहिए। वाहिगुरु जी का खालसा वाहिगुरु जी की फतेह। ਜਿਹੜੇ ਵਿਦੇਸ਼ਾਂ 'ਚ ਬੱਚੇ ਸਾਡੇ ਬੈਠੇ ਆ ਉਹਨਾਂ ਨੂੰ ਵੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਸਾਰੇ ਹਿੰਦੁਸਤਾਨ ਦੇ ਸਾਰੇ ਨਗਰਾਂ ਦੇ ਬੱਚੇ ਇਸੇ ਤਰ੍ਹਾਂ ਹੀ ਇਹ ਲੋਹੜੀਆਂ ਦੇ ਆਉਂਦੇ ਰਹਿਣ ਜਾਂਦੇ ਰਹਿਣ ਅਤੇ ਲੱਖ ਲੱਖ ਵਧਾਈ ਲੋਹੜੀ। ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੋਹੜੀ ਦੀਆਂ ਸਾਰੇ ਨਗਰ ਨੂੰ ਲੱਖ ਲੱਖ ਵਧਾਈਆਂ ਅਤੇ ਔਰ ਬਾਹਰ ਬੈਠੇ ਬੱਚੇ ਬਜ਼ੁਰਗ ਸਾਰਿਆਂ ਨੂੰ ਵਧਾਈਆਂ। ਵਿਦੇਸ਼ਾਂ ਵਿੱਚ ਬੈਠੇ ਨੰਨੇ ਮੁੰਨੇ ਬੱਚੇ ਅਤੇ ਭੈਣ ਭਰਾ ਜਿਹੜੇ ਵੀ ਆਪਣੇ ਆ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੈਪੁਰ ਵਾਸੀ ਬੱਚੇ ਭੈਣਾਂ ਭਰਾਵਾਂ ਬਾਹਰ NRI ਬੱਚਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈ। ਸਾਰੇ ਸੰਸਾਰ ਵਿੱਚ ਵੱਸਦੇ ਪੰਜਾਬੀਆਂ ਨੂੰ ਨਗਰ ਹੈਬਤਪੁਰ ਦੇ ਸਾਰੇ ਭੈਣਾਂ ਭਰਾਵਾਂ ਬੱਚਿਆਂ ਵੱਲੋਂ ਲੱਖ ਲੱਖ ਮੁਬਾਰਕਾਂ। ਔਰ ਇਹ ਤਿਉਹਾਰ ਇਸੇ ਤਰ੍ਹਾਂ ਖੁਸ਼ੀ ਨਾਲ ਹਰ ਪਰਿਵਾਰ ਹਰ ਬੱਚਾ ਮਨਾਵੇ। ਹਾਂਜੀ ਆਪਣੇ ਪਿੰਡ ਦੇ ਬਜ਼ੁਰਗ ਨੇ। ਹਾਂਜੀ ਤੁਸੀਂ ਲੋਹੜੀ ਦੇ ਤਿਉਹਾਰ 'ਤੇ ਕੀ ਕਹਿਣਾ ਚਾਹੋਗੇ? ਮਾਸਟਰ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਦੇ ਲੋਕ ਕਿਉਂਕਿ ਹਿੰਦੁਸਤਾਨ ਦੇ ਵਿੱਚ 29 ਸਟੇਟਾਂ ਅਤੇ ਜਿਹਦੇ ਵਿੱਚ ਪੰਜਾਬ ਜਿਹੜਾ ਮੇਨ ਸਟੇਟ ਆ ਇਹਦੀ ਵਿਲੱਖਣਤਾ ਜਿਹੜੀ ਵੱਖਰੀ ਦੁਨੀਆ ਦੇ ਵੱਖਰੀ ਆ ਕਿਉਂਕਿ ਪੁਰਾਣਾ ਇਤਿਹਾਸ ਵੀ ਜੇ ਪੰਜਾਬੀਆਂ ਦਾ ਦੇਖੀਏ ਨਾ ਅਤੇ ਇਹ ਪੰਜਾਬੀ ਜਿਹੜੇ ਇਹਨਾਂ ਵਿੱਚ ਅੜਖ ਇਹਨਾਂ ਵਿੱਚ ਦ੍ਰਿੜਤਾ ਇਹਨਾਂ ਵਿੱਚ ਸੱਚਾਈ ਇਹਨਾਂ 'ਚ ਬਹਾਦਰੀ ਇਹਨਾਂ ਨੇ ਮਤਲਬ ਜਿਹੜੀ ਆਜ਼ਾਦੀ ਵਾਸਤੇ ਕੁਰਬਾਨੀ ਕੀਤੀ ਸਭ ਤੋਂ ਸਰਵੋਤਮ ਆ। ਅੱਜ ਵੀ ਦੁਨੀਆ ਦਾ ਕੋਈ ਕੋਨਾ ਜਿਹੜਾ ਬਚਿਆ ਨਹੀਂ ਹੋਇਆ ਜਿੱਥੇ ਪੰਜਾਬੀ ਨਹੀਂ ਹੈਗੇ। ਤਾਂ ਪੰਜਾਬੀ ਆਪਣਾ ਕਲਚਰ ਆਪਣਾ ਸੱਭਿਆਚਾਰ ਨਾਲ ਲੈ ਕੇ ਗਏ ਭਾਵੇਂ ਕਿਤੇ ਵੀ ਹੋਣ ਕਿਉਂਕਿ ਇਹ ਇਹਦੀ ਇਹ ਜਿਹੜਾ ਆਪਣਾ ਕਲਚਰ ਜਾਂ ਇਹਨਾਂ ਦੀ ਬਹਾਦਰੀ ਜਾਂ ਦ੍ਰਿੜਤਾ ਕਿਉਂ ਵਾ ਕਿਉਂਕਿ ਇਹਨਾਂ ਦਾ ਜਿਹੜਾ ਸੱਭਿਆਚਾਰ ਆ ਨਾ ਉਹ ਸਭ ਤੋਂ ਅਮੀਰ ਆ। ਸੱਭਿਆਚਾਰ ਦੇ ਵਿੱਚ ਆ ਤਿਉਹਾਰ ਲੋਹੜੀ ਦਾ ਹੋਵੇ ਵਿਸਾਖੀ ਦਾ ਹੋਵੇ ਦਿਵਾਲੀ ਦਾ ਹੋਵੇ ਚਾਹੇ ਕੋਈ ਹੋਰ ਹੋਵੇ ਤਿਉਹਾਰ ਸਾਰੇ ਤਿਉਹਾਰ ਜਿਹੜੇ ਸਾਰੇ ਇਸ ਹਿੰਦੁਸਤਾਨ ਦੇ ਲੋਕਾਂ ਦੇ ਵਿੱਚ ਸਭ ਤੋਂ ਇਹ ਅੱਗੇ ਹੋ ਕੇ ਮਤਲਬ ਆਪਦੇ ਤਿਉਹਾਰ ਮੰਨਦੇ ਆਪਦੇ ਕਲਚਰ ਨੂੰ ਜਿਹੜਾ ਨਾ ਇਹਨਾਂ ਨੇ ਇਹ ਬਿਲਕੁਲ ਰੱਖਿਆ ਹੈ ਨਾਲ ਇਹ ਜਿਹੜੇ ਰਿਵਾਜ਼ ਆ ਇਸੇ ਤਰ੍ਹਾਂ ਕਾਇਮ ਰਹਿਣ ਇਹਨਾਂ ਦਾ ਭਰਾਤਰੀ ਭਾਵ ਇਹਨਾਂ ਦੀ ਪਿਆਰ ਇਹਨਾਂ ਦਾ ਇੱਕ ਦੂਜੇ ਦਾ ਸਲੀਕਾ ਇਸੇ ਤਰ੍ਹਾਂ ਅੱਗੇ ਵਧੇ। ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜੀ। ਮੈਂ ਆਪਣੇ ਪਿੰਡ ਹੈਬਤਪੁਰ ਪਿੰਡ ਦੇ ਸੈਂਟਰ ਥੜੇ 'ਤੇ ਬੈਠਾ। ਇਸ ਥੜੇ ਦੀ ਬਹੁਤ ਹੀ ਮਹੱਤਤਾ ਹੈਗੀ ਆ। ਇਹ ਥੜਾ ਕਈ ਸਾਲਾਂ ਤੋਂ ਇੱਦਾਂ ਹੀ ਲੋਕ ਇੱਥੇ ਬੈਠਦੇ ਨੇ ਅਤੇ ਲੋਹੜੀ ਵਾਲੇ ਦਿਨ ਖਾਸ ਤੌਰ 'ਤੇ ਇੱਥੇ ਲੋਹੜੀ ਬਾਲੀ ਜਾਂਦੀ ਆ। ਅਤੇ ਮੈਂ ਆਪਣੇ ਪਿੰਡ ਵਾਲਿਆਂ ਨੂੰ ਕਹਿੰਦਾ ਕਿ ਇਹ ਤੁਹਾਨੂੰ ਦੱਸਣਗੇ ਇਸ ਥੜੇ ਬਾਰੇ ਅਤੇ ਬਾਕੀ ਲੋਹੜੀ ਦੀਆਂ ਤੁਹਾਨੂੰ ਮੁਬਾਰਕਾਂ ਵੀ ਦੇਣਗੇ। ਮੈਂ ਸੀਤਲ ਸਿੰਘ ਪਿੰਡ ਹੈਬਤਪੁਰ ਤੋਂ ਲੋਹੜੀ ਵਾਲੇ ਦਿਨ ਆਪਣੇ NRI ਵੀਰਾਂ ਨੂੰ ਹੱਥ ਜੋੜ ਕੇ ਲੋਹੜੀ ਦੀਆਂ ਮੁਬਾਰਕਾਂ ਦਿੰਦਾ ਕਿ ਜਿੰਨੇ ਵੀ ਮੇਰੇ ਵੀਰ ਮਿੱਤਰ ਸੱਜਣ ਬੇਲੀ ਪੁੱਤਰ ਭਤੀਜੇ ਪ੍ਰਦੇਸ਼ਾਂ ਵਿੱਚ ਬੈਠੇ ਆ ਪਰ ਚੜ੍ਹਦੀ ਕਲਾ 'ਚ ਰੱਖੇ ਅਤੇ ਇਹ ਜੋ ਲੋਹੜੀ ਦਾ ਤਿਉਹਾਰ ਆ ਇਹ ਪਤਾ ਨਹੀਂ ਵੀ ਸਦੀਆਂ ਪੁਰਾਣਾ ਬਰਕਰਾਰ ਇੱਦਾਂ ਹੀ ਚੱਲਿਆ ਜਾਂਦਾ ਅਤੇ ਅੱਜ ਤੋਂ ਇਹ ਜਿਹੜਾ ਤਿਉਹਾਰ ਆ ਲੋਹੜੀ ਦਾ 15-20 ਦਿਨ ਪਹਿਲਾਂ ਜਿੱਦਾਂ ਆ ਅੱਜ ਇੱਥੇ ਆਪਣੇ ਲੋਹੜੀ ਬਲ ਰਹੀ ਆ ਉਸੇ ਤਰ੍ਹਾਂ ਬਰਕਰਾਰ ਚੱਲ ਰਿਹਾ ਵਾ ਅਤੇ ਹੋਰ ਵੀ ਅਜੇ 10-15 ਦਿਨ ਬਾਅਦ ਵਿੱਚ ਵੀ ਇੱਦਾਂ ਹੀ ਚੱਲੂਗਾ ਅਤੇ ਮੇਰੇ ਵੱਲੋਂ ਸਾਰੇ ਸੱਜਣ ਬੇਲੀਆਂ ਆਪਣਿਆਂ ਨੂੰ ਸਕੀਆਂ ਸੰਬੰਧੀਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਲਾ 'ਚ ਰਹੋ ਬੱਚਿਓ ਰਾਜੀ ਖੁਸ਼ੀ ਰਹੋ ਜਿੱਥੇ ਵੀ ਹੈਗੇ ਹੋ ਮਾਲਕ ਤੁਹਾਨੂੰ ਤੰਦਰੁਸਤੀ ਦੇਵੇ ਕਾਰੋਬਾਰ 'ਚ ਵਾਧਾ ਕਰੇ ਜਿੱਥੇ ਵੀ ਹੈਗੇ ਹੋ ਰਾਜੀ ਖੁਸ਼ੀ ਰਹੋ ਚੜ੍ਹਦੀ ਕਲਾ 'ਚ ਰਹੋ।
इसे तरह ही जड़िया लोहड़ी हैगी है सारे संसार दे विच सारे जगत दे विच पंजाब दे विच बाहरले मुल्कां दे विच इदां ही जगदी रहे नवी पीढ़ी अगे नूं वधदी रहे इहो ही कामना करदे हां। ठीक है, धन्यवाद जी। हाँ जी, तुसीं की कहना चाहोगे जी लोहड़ी ते? हाँ जी बचो जी, तुसीं जिद्दां अगे लोहड़ी बलदी सी ना उदां ही जानी इत्थे लोहड़ी बलदी आ, तुसीं इदां ही मुल्क लोहड़ी आ के बलदी वेखोगे, यानी कि इत्थे कोई लोहड़ी ਜਿੱਦਾਂ ਬਲਦੀ ਦਾ ਕੋਈ ਸਿਸਟਮ ਬਦਲਿਆ ਨਹੀਂ ਗਾ, ਉਦਾਂ ਹੀ ਯਾਨੀ ਜਿਹੜੀ ਲੋਹੜੀ ਬਲਦੀ ਜਾ ਰਹੀ ਆ। ਠੀਕ ਹੈ, ਤੁਸੀਂ ਮੁੜ ਕੇ ਆਉਂਦੇ ਕਹਿਣ ਦਾ ਮਤਲਬ ਕਿ ਜਿੱਦਾਂ ਪਿੰਡ ਦੇ ਵਿੱਚ ਜਿਹੜੇ ਵਿਦੇਸ਼ੀ ਆਪਣੇ ਬੱਚੇ ਗਏ ਆ ਜਿੱਦਾਂ ਉਹ ਛੱਡ ਕੇ ਗਏ ਸੀ, ਪਰ ਪਿੱਛੇ ਉਦਾਂ ਹੀ ਰੌਣਕ ਮੇਲੇ ਚੱਲਦੇ ਪਏ ਆ ਪੰਜਾਬ ਦੇ ਰੌਣਕ ਮੇਲੇ ਜਿਹੜੇ ਚੱਲਦੇ ਆ। ਹਾਂ ਜੀ, ਹਾਂ ਹਾਂਜੀ, ਮੇਰਾ ਸਾਰੇ ਪਰਿਵਾਰ ਨੂੰ ਲੋਹੜੀ ਦੇ ਲੱਖ ਲੱਖ ਵਧਾਈਆਂ ਹੋਣ। ਠੀਕ ਹੈ ਜੀ, ਚੜ੍ਹਦੀ ਕਲਾ ਦੇ ਬਾਅਦ ਲੋਹੜੀ ਦੀਆਂ ਸਾਰੇ ਪਰਿਵਾਰ ਨੂੰ ਸਾਰੇ ਵੀਰਾਂ ਨੂੰ ਭੈਣਾਂ ਨੂੰ ਲੱਖ ਲੱਖ ਵਧਾਈਆਂ, ਜਿੱਥੇ ਜਿੱਥੇ ਮੇਰੇ ਵੀਰ ਭਰਾ ਵਸਦੇ ਆ ਸਾਰੇ ਖੁਸ਼ੀ ਰਹਿਣ ਚੜ੍ਹਦੀ ਕਲਾ ਦੇ ਰਹਿਣ। ਮੈਂ ਕਿਹਾ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਭਾਈ। ਠੀਕ ਹੈ ਜੀ, ਹਾਂਜੀ ਭਾਜੀ, ਮੇਰੇ ਵੀਰ ਭਰਾਵਾਂ ਨੂੰ ਲੋਹੜੀ ਦੀਆਂ ਲੱਖਾਂ ਮੁਬਾਰਕਾਂ, ਜੂੰਦੇ ਰਹਿਣ ਮੇਰੇ ਭੈਣ ਭਰਾ, ਜੁਗ ਜੁਗ ਵਸਣ, ਇਹ ਦੁਆ ਸਵਰਨ ਸਿੰਘ ਵੱਲੋਂ। ਸਭ ਨੂੰ ਚੜ੍ਹਦੀ ਕਲਾ ਰੱਖੇ ਮਹਾਰਾਜ, ਹਾਂਜੀ ਕਿਰਪਾ ਕਰੇ ਬਾਹਰਲੇ ਜਿਹੜੇ ਬੱਚੇ ਗਏ ਆ ਤੰਦਰੁਸਤੀ ਦੇਵੇ, ਮੁਬਾਰਕਾਂ ਉਹਨਾਂ ਸਾਰਿਆਂ ਨੂੰ ਲੋਹੜੀ ਦੀਆਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਨਾ ਥੋੜ੍ਹਾ ਜਿਹਾ ਮੈਨੂੰ ਥੜੇ ਬਾਰੇ, ਜਿੱਦਾਂ ਆਪਾਂ ਲੋਹੜੀ ਬਾਲੀ ਦੀ ਹੈ ਕਈ ਸਾਲਾਂ ਤੋਂ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਵੀ ਦੇਣੀ ਹੈ, ਕਿੰਨੇ ਸਾਲਾਂ ਤੋਂ ਇਹ ਬਲ ਰਹੀ ਹੈ, ਪਿੰਡ ਦਾ ਕੀ ਮਹੱਤਵ ਆ ਇੱਥੇ ਆ ਥੜੇ ਦਾ, ਥੋੜ੍ਹੀ ਜਿਹੀ ਇਸ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ। ਦੇਖੋ ਜੀ, ਇਹ ਜਿਹੜਾ ਨਾ ਮਹੱਤਵ ਤੁਸੀਂ ਪੁੱਛਦੇ ਆ ਨਾ, ਇਹ ਤਾਂ ਬਹੁਤ ਪੁਰਾਤਨ ਸਮੇਂ ਤੋਂ ਚੱਲ ਰਿਹਾ ਹੈਗਾ। ਠੀਕ ਹੈ ਜੀ, ਹਾਂਜੀ, ਇਹ ਤਾਂ ਸਾਡੇ ਵੱਡੇ ਵਡੇਰੇ ਦੱਸਦੇ ਵੀ ਅਸੀਂ ਵੀ ਇਸੇ ਤਰ੍ਹਾਂ ਦੇਖਦੇ ਰਹੇ ਹਾਂ। ਠੀਕ ਹੈ ਜੀ, ਯਾਨੀ ਕਿ 100 ਸਾਲ 200 ਸਾਲ ਕਹਿ ਲਓ। ਹਾਂਜੀ, ਠੀਕ ਨਹੀਂ, ਇਹ ਬਹੁਤ ਪੁਰਾਣਾ ਇਤਿਹਾਸ ਵਾ ਇਹ, ਕਿ ਥੜਾ ਜਿਹੜਾ ਇੱਥੇ ਬਹੁਤ ਹੀ ਸੰਗਤਾਂ ਆ ਕੇ ਇਕੱਠ ਹੁੰਦਾ ਸੀਗਾ। ਹਾਂਜੀ, ਅਤੇ ਬਹਿੰਦੇ ਸੀਗੇ, ਅਤੇ ਇਹ ਹੁਣ ਸਹੀਏ ਇਹ ਜਿਹੜਾ ਕੰਮ ਨਾ ਅਲੋਪ ਹੋ ਰਿਹਾ ਵਾ, ਕਿਉਂਕਿ ਸੰਗਤ ਬਾਹਰ ਤੁਰੀ ਜਾਂਦੀ ਹੈ। ਹਾਂਜੀ, ਅਤੇ ਇਸ ਕਰਕੇ ਵੀ ਇਹ ਵੀ ਹਜੇ ਬਹੁਤ ਸੱਜਣੇ ਇੱਥੇ ਬੈਠੇ ਆ। ਬਹੁਤ ਬਹੁਤ ਵਧਾਈਆਂ ਬਾਹਰਲੇ ਜਿੰਨੇ ਵੀ ਭੈਣ ਭਰਾ ਗਏ ਨਾ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਲੋਹੜੀ ਦੀਆਂ। ਜਦੋਂ ਕਿਤੇ ਬਜ਼ੁਰਗ ਵੱਡੇ ਦੱਸਦੇ ਸੀ ਵੀ ਹੜ੍ਹ ਆਉਂਦੇ ਸੀਗੇ, ਹਾਂਜੀ, ਇਹ ਥੜੇ ਦੇ ਉੱਤੇ ਆ ਕੇ ਲੋਕ ਇਕੱਠੇ ਹੁੰਦੇ ਸੀਗੇ। ਠੀਕ ਹੈ ਜੀ, ਮੇਰੇ ਸੁਣ ਦੇ ਮੁਤਾਬਕ ਇਹ ਗੱਲਾਂ ਧਿਆਨ 'ਚ ਆਈਆਂ। ਉਦੋਂ ਪਿੰਡ ਥੋੜ੍ਹੇ ਨੀਵੇਂ ਸੀਗੇ, ਆ ਜਿਹੜੇ ਬੰਨੇ ਆ ਬਣੇ ਕੱਚੇ ਸੀਗੇ, ਟੋਬੇ ਸੀਗੇ, ਆਪੇ ਆਏ ਥੜੇ 'ਤੇ, ਇਹ ਸਮਝਣਾ ਵਾਜਬ ਸਮਝਦੇ ਵੀ ਉੱਥੇ ਜਾਨ ਬਾਜੂਗੀ। ਅੱਛਾ, ਇਹ ਪਿੰਡ ਦਾ ਸੰਨ ਸੀਗਾ। ਅੱਛਾ ਜੀ, ਕਿਉਂਕਿ ਸਾਡੇ ਬਜ਼ੁਰਗ ਤਾਰ ਸਿੰਘ ਜੀ ਨੇ ਦੱਸਿਆ, ਹਾਂਜੀ, ਅਸੀਂ ਸੁਣਦੇ ਰਹੇ ਹਾਂ। ਠੀਕ ਹੈ, ਮਾਤਾ ਹਰਕੌਰ ਦਾਦੀ ਸਾਡੀ, ਹਾਂਜੀ, ਉਹਨਾਂ ਕੋਲ ਸੁਣੀਆਂ ਜ਼ਬਾਨੀ ਗੱਲਾਂ ਅੱਜ ਵੀ ਮੈਨੂੰ ਯਾਦ ਆ। ਠੀਕ ਹੈ ਜੀ, ਇਸ ਕਰਕੇ ਮੈਂ ਤੇ ਇਹ ਲੋਕ ਇਹ ਥੜੇ ਬਾਰੇ ਮਹੱਤਤਾ ਇੰਨੀ ਕੁ ਜਾਣਦਾ। ਠੀਕ ਹੈ ਜੀ, ਤੇ ਮੈਂ ਇਹ ਕਹਿਣਾ ਚਾਹੁੰਦਾ, ਹਾਂਜੀ, ਮੈਂ ਇਹ ਗੱਲ ਕਹਿਣਾ ਚਾਹੁੰਦਾ, ਹਾਂਜੀ, ਜੁਗ ਜੁਗ ਵਸਣ ਪਰਦੇਸੀ, ਹਾਂਜੀ, ਜੁਗ ਜੁਗ ਨੀ ਮਾਵਾ, ਠੀਕ, ਇਹਨਾਂ ਦਾ ਪੁੱਤ ਪਰਦੇਸੀ, ਪੱਤਿਆਂ ਲੱਗਣ ਵਾਵਾ। ਲੋਹੜੀ ਆਪਣੇ ਪਿੰਡ ਦੇ ਮੁੰਡੇ ਲੋਹੜੀ ਮੰਗ ਕੇ ਆਪਣੇ ਭਾਜੀ ਮੁੰਡਾ ਨਾ ਕਹੋ, ਇਹਨੂੰ ਮੁੰਡਾ ਨਾ ਕਹੋ, ਕੀ ਕਹਿਣਾ ਚਾਹੋਗੇ ਫਿਰ ਲੋਹੜੀ ਦੇ? ਭਾਜੀ ਹੁਣੇ ਆਪਣੇ ਬਾਲਟੀ ਪੂਰੀ ਚੱਕੀ ਫਿਰਦੇ ਨੇ ਮੂੰਗਲੀ ਦੀ। ਆ ਜਾਓ ਆ ਜਾਓ ਭਾਈ, ਜਿਹਨੇ ਖਾਣੀ ਮੂੰਗਲੀ ਕਹਿਣਾ ਚਾਹੇਗਾ ਫਿਰ ਲੋਹੜੀ ਦਾ। ਪਰਮਾਤਮਾ ਸਾਰਿਆਂ ਤੰਦਰੁਸਤ ਰੱਖੇ, ਸਾਰਿਆਂ ਲਈ ਲੋਹੜੀ ਦਾ ਤਿਉਹਾਰ ਖੁਸ਼ੀਆਂ ਲੈ ਕੇ ਆਵੇ। ਆਪਣੇ ਮਿੱਤਰ ਸਰਜੀਤ ਸਿੰਘ ਜੀ ਆਏ ਨੇ ਆਸਟ੍ਰੇਲੀਆ ਤੋਂ, ਤੇ ਲੋਹੜੀ ਤੇ ਫਿਰ ਕੀ ਕਹਿਣਾ ਚਾਹੋਗੇ ਜੀ? ਲੋਹੜੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਲਓ ਜੀ, ਤੁਸੀਂ ਮੇਰੇ ਪਿੰਡ ਨਿਵਾਸੀਆਂ ਵੱਲੋਂ ਲੋਹੜੀ ਦੀਆਂ ਬਹੁਤ ਸਾਰੀਆਂ ਮੁਬਾਰਕਬਾਦਾਂ ਲਈਆਂ ਹੋਣੀਆਂ, ਤੇ ਅੱਗੇ ਤੋਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤਦ ਤੱਕ ਲਈ ਬਾਏ ਬਾਏ।